Hallelujah, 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 hallelujah. प्रभु यीशु मसीह जी असीं तुहाडा धन्नवाद करदे आं, तुहाडा शुक्र करदे आं। सारे जने अपने मुंह नूं खोल के उस परमेश्वर दी तारीफ करिए जो तारीफ दे योग आ, जो आदर दे योग आ। तारीफ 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 तारीफ। हालेलुया हालेलुया। तारीफ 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 तारीफ। दित्तियां होईयां बरकतां वास्ते असीं यीशु मसीह जी तुहाडी तारीफ करदे आं। तारीफ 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 तारीफ। अज तिकर तुसी सानू संभाल के रखिया, तुहाडी तारीफ करदे आ। तारीफ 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 तारीफ। हालेलुया हालेलुया हालेलुया। इब्राहिम इसहाक और याकूब के परमेश्वर तुसी साडे भी परमेश्वर, असीं तेरी तारीफ करदे आ। तारीफ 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 तारीफ। प्रभु असीं तेरे नाम नूं जलाल देण लई इकट्ठे होए आ, इस विच तुसीं हाजिर होवो, क्योंकि सानू विश्वास है। तेरा वचन कहिंदा कि तो तीन मेरा नाम लोंगे वो उन्होंने विचकार है। प्रभु सानू विश्वास है कि तुसी साडे विचकार है। हालेलुया। तेरी महिमा और तेरी वडियाई करदे आ। दित्तियां होईयां बरकतां वास्ते, कीतियां होईयां भलाईयां वास्ते असीं तुहाडा धन्नवाद करदे आ, तुहाडा शुक्र करदे आ। तारीफ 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 तारीफ। हालेलुया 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 हालेलुया। ओ पिता परमेश्वर, राजाओं के राजा अपने अर्श नूं छड्ड के फर्श ते आ गया साडी खातर, साडे साडे नाल प्यार इन्ना कीता कि तू अपना इकलौता पुत्र बख्श दिता। पिता परमेश्वर, असीं उस पुत्र दी खुशी दे विच अज असीं इकट्ठे होए आ और तुहाडी महिमा और तुहाडी वडियाई करदे आ, और अपने रूह तो अपने दिल तो अपने होंठां दी कुर्बानी असीं प्रभु जी तेरे कोल लैके आए। तुहाडा धन्नवाद करदे आ, तुहाडा शुक्र करदे आ, और प्रभु जी तुहाडे नाम नूं जलाल दिंदे आ। वर्शिप नूं जो भी असीं गाईए बजाईए, सिर्फ असीं तुहाडे ही नाम नूं महिमा और जलाल दईए, क्योंकि तुसीं जलाल दे नाल परे होए परमेश्वर। हालेलुया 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 हालेलुया। आसमान दे पिता परमेश्वर, तेरे वर्गा कोई नहीं, कोई भी नहीं, एक भी नहीं जिसकी असीं वडियाई कर सकीए। हालेलुया हालेलुया। असी जेम्स नू कमांगे कि ओ तारीफ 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 तारीफ। परमेश्वर धन्यवाद, तेरे शुक्र, तेरे बड़ियाई, तेरे नाम दी महिमा, तेरे नाम जलाल दिंदे। पर तेरा ही नाम जलाल लैण दे योग आ, धन्नवाद योग आ परमेश्वर जी। होर कोई नाम नहीं दिता गया धरती दे उत्ते समान दे थले परमेश्वर जी दी असीं बंदगी जी दी असीं इरादा कर सकीए। सच्चे दी जी परमेश्वर महान शक्तिमान तेरा धन्नवाद करदे आ कि सानूं इस घर विच परमेश्वर लियांदा। इन्हां नूं परमेश्वर जी ਸਾਡੇ ਭੈਣ ਭਾਈਆਂ ਨੂੰ ਪਰਮੇਸ਼ਰ ਬਹੁਤ ਖੁਸ਼ੀ ਤੇ ਆਨੰਦ ਦੇ ਨਾਲ ਪਰਮੇਸ਼ਰ ਜੀ ਸਾਨੂੰ ਸੱਦਿਆ। ਪਰਮੇਸ਼ਰ ਜੀ ਇਹਨਾਂ ਨੂੰ ਬਹੁਤ ਸਾਰੀ ਬਰਕਤ ਦੇਣੀ, ਆਸ਼ੀਸ਼ ਦੇਣੀ। ਅਸੀਂ ਜਿੰਨੇ ਜਿਹੜੇ ਵੀ ਆਏ ਹਾਂ, ਇਕੱਲੇ ਇਕੱਲੇ ਨੂੰ ਆਪਣੇ ਕੰਮਾਂ ਲਈ ਇਸਤੇਮਾਲ ਕਰ। ਜੋ ਵੀ ਪਰਮੇਸ਼ਰ ਜੀ ਹੁਣ ਗੀਤ ਭਜਨ ਗਾਈਏ, ਕਲਾਮ ਪੜ੍ਹੀਏ, ਤੇਰਾ ਪਰਮੇਸ਼ਰ ਜੀ ਉਹ ਸਾਡੇ ਤੇ ਦਿਲਾਂ ਤੇ ਗਹਿਰਾ ਅਸਰ ਕਰੇ। ਪਰਮੇਸ਼ਰ ਜੀ ਜਿੱਥੇ ਤੇਰੇ ਨਾਂ ਨੂੰ ਪਰਮੇਸ਼ਰ ਜੀ ਬੜੀਆਂ ਖੁਸ਼ੀਆਂ ਤੇ ਚਾਹਵਾਂ ਦੇ ਨਾਲ ਵਰਡ ਦੇ ਉੱਤੇ ਮਨਾਇਆ ਗਿਆ ਪਰਮੇਸ਼ਰ ਜੀ, ਅੱਜ ਅਸੀਂ ਪਰਮੇਸ਼ਰ ਜੀ ਤੇਰੇ ਸਾਰੇ ਜਿਹੜੇ ਖੀਰਲੇ ਦਿਨ ਵਿੱਚ ਪਰਮੇਸ਼ਰ ਜੀ ਇਕੱਠੇ ਹੋਏ ਹਾਂ, ਤੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਣੀ। ਆਹ ਸਾਲ ਜਿਹੜਾ ਪਰਮੇਸ਼ਰ ਜੀ ਸਾਨੂੰ ਖੁਸ਼ੀਆਂ ਭਰਿਆ ਦੇਣਾ, ਹਰ ਇੱਕ ਨੂੰ ਜੋ ਵੀ ਸਾਡੇ 'ਚੋਂ ਕਮੀਆਂ ਕੱਢੀਆਂ ਦੂਰ ਕਰਨੀਆਂ ਪਰਮੇਸ਼ਰ ਜੀ, ਇਸ ਕਾਰਜ 'ਚ ਪਰਮੇਸ਼ਰ ਜੀ ਤੂੰ ਆਪਣਾ ਵਾਸ ਕਰ। ਚਾਰੋਂ ਤਰ੍ਹਾਂ ਆਪਣੇ ਪਾਕ ਨੂੰ ਦੀ ਵਾਲ ਲਾ ਕੇ ਰੱਖਣੀ, ਪਾਕ ਦੂਤਾਂ ਦੀ ਵਾਲ ਰੱਖ ਕੇ ਰੱਖਣੀ, ਇਹਨਾਂ ਦੀ ਕਮਾਈ 'ਚ ਬਰਕਤ ਪਾਉਣੀ, ਇਹਨਾਂ ਨੂੰ ਸਿਹਤ ਤੰਦਰੁਸਤੀ ਦੇਣੀ, ਆਸ਼ੀਸ਼ ਤੇ ਬਰਕਤ ਦੇਣੀ। ਤੇਰੇ ਕੰਮਾਂ ਵਿੱਚ ਪਰਮੇਸ਼ਰ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਸਾਰੇ ਜਿਹੜਿਆਂ ਨੂੰ ਤੂੰ ਬਰਕਤ ਦੇਣੀ। ਪਰਮੇਸ਼ਰ ਤੇਰੀ ਦਾਸੀ ਨੂੰ, ਤੇਰੇ ਪਾਕ ਜਲ ਵਾਲਾ ਤੁਸੀਂ ਦੇ ਸਾਜ਼ ਬਾਜ ਵਜਾਉਣ ਵਾਲਿਆਂ ਨੂੰ, ਸਾਰਿਆਂ ਨੂੰ ਪਰਮੇਸ਼ਰ ਜੀ ਪੂਰੇ ਕੁਆਇਰ ਨੂੰ ਤੇਰੇ ਪਾਕ ਜਲਵਾਸ ਤੁਸੀਂ ਦਿੰਦੇ। ਪਰਮੇਸ਼ਰ ਤੂੰ ਆਪਣੇ ਪਰਮੇਸ਼ਰ ਜੀ ਆਪਣੀ ਤੇਰੀ ਜੂਰੀ ਇੱਥੇ ਸਾਡੇ ਕੁੱਤੇ ਆ ਗਏ ਨੇ ਪਿਤਾ, ਕਲੇ ਕਲੇ ਨੂੰ ਇਸਤੇਮਾਲ ਕਰ, ਤੇਰਾ ਪਾਕ ਤੇ ਪਵਿੱਤਰ ਨਾਮ ਲੈ ਕੇ ਮੰਗਦੇ। ਆਮੀਨ। ਹਲੇਲੂਯਾ ਹਲੇਲੂਯਾ ਹਲੇਲੂਯਾ। ਸਭ ਨੂੰ ਇਹੀ ਤਾਂਦਾ ਆ, ਔਰ ਆਪਣੇ ਪਰਮੇਸ਼ਰ ਦੀ ਹਾਂ ਦਾ ਸਿਤਾਇਸ਼ ਕਰੀਏ। ਓ ਮਸੀਹਾ ਆਇਆ ਜ਼ਮੀਨ ਪਰ ਕੁਛ ਹੋਤੀ ਹੈ ਸਾਰੇ ਆਸਮਾਨ। ਓ ਮਸੀਹਾ ਆਇਆ ਜ਼ਮੀਨ ਪਰ
Thank you.
Thank you.
Hallelujah, hallelujah. ਅਸੀਂ ਬਾਈਬਲ ਕਲਾਮ ਸੁਣਨ ਤੋਂ ਪਹਿਲਾਂ ਮੈਂ ਕਹੂੰਗੀ ਕਿ ਪਾਪੀ ਪ੍ਰਾਰਥਨਾ ਕਰਾਂ ਪਲੀਜ਼। ਤਾਰੀਫ ਮੇਰੇ ਸੱਚੇ ਤੇ ਜਿੰਦੇ ਯਹੋਵਾ ਤੇਰਾ ਧੰਨਵਾਦ ਕਰਦੇ, ਤੇਰੀ ਵਡਿਆਈ ਕਰਦੇ ਸੁਣਦੀ। ਖੁਦਾਵੰਦ ਇਸ ਘਰ ਲਈ ਤੇਰਾ ਧੰਨਵਾਦ ਕਰਦੇ, ਇਹਨਾਂ ਬੱਚਿਆਂ ਨੂੰ ਬਹੁਤ ਸਾਰੀ ਬਰਕਤ ਦੇਣਾ, ਆਸ਼ੀਸ਼ ਦੇਣਾ ਪ੍ਰਭੂ ਜੀ, ਜੋ ਇਹਨਾਂ ਨੇ ਖੁਦਾਵੰਦ ਤੇਰੇ ਦਾਸਾਂ ਨੂੰ ਤੇਰੇ ਸੰਗਤੀ ਕਰਨ ਵਾਲਿਆਂ ਨੂੰ ਬੁਲਾਇਆ ਇਸ ਘਰ ਵਿੱਚ। ਪ੍ਰਭੂ ਤੇਰਾ ਧੰਨਵਾਦ ਕਰਦੇ ਹਾਂ, ਤੇਰੀ ਮਹਿਮਾ ਤੇਰੀ ਵਡਿਆਈ ਕਰਦੇ ਹਾਂ। ਹਾਲੇ ਲੋਈਆ ਭੈਣ ਭਰਾ ਦੇ ਸਾਥ ਹੋ, ਬੱਚਿਆਂ ਦੇ ਸਾਥ ਹੋ ਪਰਮੇਸ਼ਵਰ, ਬਹੁਤ ਸਾਰੀ ਬਰਕਤ ਦੇ ਯਸ ਰਾਜਾ। ਤੂੰ ਸਾਨੂੰ ਖੁਦਾਵੰਦ ਇੱਕ ਇੱਕ ਨੂੰ ਇਸ ਦੇਸ਼ ਵਿੱਚ ਲੈ ਕੇ ਆਇਆ, ਤੇਰਾ ਧੰਨਵਾਦ, ਤੇਰੀ ਬਜ਼ੁਰਗੀ ਹੋ ਯਸ ਰਾਜਾ। ਇਹ ਖੁਦਾਵੰਦ ਤੇਰੀ ਮਰਜ਼ੀ ਸੀ ਕਿ ਤੇਰੀ ਵਡਿਆਈ ਕਰ ਸਕੀਏ ਇਸ ਦੇਸ਼ ਵਿੱਚ ਆ ਕੇ, ਤੇਰੇ ਨਾਂ ਨੂੰ ਮਹਿਮਾ ਦੇ ਸਕੀਏ ਪ੍ਰਭੂ ਜੀ, ਤੇਰਾ ਧੰਨਵਾਦ, ਤੇਰੀ ਵਡਿਆਈ ਹੋ ਜਿਸ ਰਾਜਾ। ਹਾਲੇ ਲੋਈਆ ਆਪਣੇ ਖੁਦਾਵੰਦ ਸੇਵਿਕਾ ਨੂੰ ਆਪਣੇ ਪਾਕ ਹੱਥਾਂ 'ਚ ਲੈ ਕੇ ਚਲਾ ਪ੍ਰਭੂ ਜੀ। ਹਾਲੇ ਲੋਈਆ ਆਪਣੀ ਰੂਹ ਦਾ ਦੁੱਗਣਾ ਮਸਾ ਦੇ ਕੇ ਇਸਤੇਮਾਲ ਕਰ ਪ੍ਰਭੂ ਜੀ। ਹਾਲੇ ਲੋਈਆ ਤੇਰਾ ਧੰਨਵਾਦ ਕਰਦੇ ਪ੍ਰਭੂ ਜੀ, ਤੇਰੇ ਹੱਥ ਵਿੱਚ ਦੇ ਦਿੰਦੇ ਹਾਂ ਪਰਮੇਸ਼ਵਰ, ਤੇਰੀ ਪਾਕ ਹਜ਼ੂਰੀ ਅੰਗ ਸੰਗ ਰਹਿਣ ਲਈ ਤੇਰਾ ਧੰਨਵਾਦ ਕਰਦੇ ਪ੍ਰਭੂ ਜੀ। ਖੁਦਾਵੰਦ ਇਸ ਮੰਡਲੀ ਨੂੰ ਤੇਰੇ ਪਾਕ ਹੱਥਾਂ 'ਚ ਦਿੰਦੇ, ਇੱਕ ਇੱਕ ਦੇ ਸਾਥ ਉਹ ਬਰਕਤ ਦੇ ਆਸ਼ੀਸ਼ ਦੇ ਪ੍ਰਭੂ ਜੀ, ਤੇਰੇ ਨਾਂ ਨੂੰ ਮਹਿਮਾ ਜਲਾਲ ਮਿਲੇ ਪ੍ਰਭੂ ਜੀ ਸਾਡੀਆਂ ਜ਼ਿੰਦਗੀਆਂ 'ਚੋਂ। ਯਸ ਰਾਜਾ ਤੇਰਾ ਸ਼ੁਕਰ ਕਰਦੇ ਹਾਂ, ਦਿਨ ਭਰ ਦੀ ਹਿਫਾਜ਼ਤ ਲਈ, ਨਿਗਹਿਬਾਨੀ ਲਈ ਸ਼ੁਕਰ ਕਰਦੇ ਹਾਂ। ਇਸ ਸ਼ਾਮ ਦੇ ਸਮੇਂ ਪ੍ਰਭੂ ਜੀ ਤੇਰੇ ਹੱਥ ਵਿੱਚ ਦਿੰਦੇ ਹਾਂ ਇੱਕ ਇੱਕ ਨੂੰ ਪ੍ਰਭੂ ਜੀ। ਹਾਲੇ ਲੋਈਆ ਬਾਕੀ ਦਾ ਸਮਾਂ ਪ੍ਰਭੂ ਜੀ ਆਪਣੇ ਹੱਥਾਂ 'ਚ ਲੈ ਕੇ ਚਲਾ, ਬਰਕਤ ਦੇ ਆਸ਼ੀਸ਼ ਦੇ ਸੁਣਿਆ ਸੁਣ ਕੇ ਕਬੂਲ ਕਰ ਸਕਦਾ ਯਿਸੂ ਮਸੀਹ ਨਾਮ ਤੇ ਮੰਗਦੇ ਹਾਂ। ਪ੍ਰਭੂ ਦੇ ਵਚਨ 'ਚ ਖਿਆਲ ਕਰ ਲਿਆ, ਪ੍ਰਭੂ ਦਾ ਵਚਨ ਕੀ ਬਿਆਨ ਕਰਦਾ ਆ। ਜਦੋਂ ਅਸੀਂ ਦੇਖਦੇ ਹਾਂ ਬਾਈਬਲ ਵਿੱਚ ਤਾਂ ਪਵਿੱਤਰ ਸ਼ਾਸਤਰ ਸਾਨੂੰ ਦੱਸਦਾ ਆ ਕਿ ਉਹ ਹਮਾਰਾ ਸਵਰਗੀ ਪਿਤਾ ਆ, ਉਹ ਆਦਰ ਦੇ ਯੋਗ ਆ, ਉਹ ਮਹਿਮਾ ਦੇ ਯੋਗ ਆ ਪਰਮੇਸ਼ਰ। ਹਾਲੇ ਲੋਈਆ, ਹਾਲੇ ਲੋਈਆ। ਸੋ ਅਸੀਂ ਪੜ੍ਹਾਂਗੇ ਯਹੂਨਾ ਦੀ ਅੰਜੀਲ ਚੈਪਟਰ 12 ਅਤੇ ਉਹਦੀ ਅਸੀਂ 46 ਆਇਤ ਨੂੰ ਪੜ੍ਹਾਂਗੇ। John chapter 12 ਅਤੇ ਉਹਦੀ 46 ਵਚਨ ਕੀ ਬਿਆਨ ਕਰਦਾ ਹੈ। John ਯਹੂਨਾ ਦੀ ਅੰਜੀਲ ਚੈਪਟਰ 12 ਮੈਂ ਜਗਤ ਵਿੱਚ ਚਾਨਣ ਹੋ ਕੇ ਆਇਆ ਹਾਂ, ਤਾਂ ਜੋ ਹਰ ਕੋਈ ਜੋ ਮੇਰੇ ਉੱਤੇ ਨਿਹਚਾ ਕਰਦਾ ਹੈ ਸੋ ਹਨੇਰੇ ਵਿੱਚ ਨਾ ਰਹੇ। ਬਾਈਬਲ ਵਿੱਚ ਕੀ ਲਿਖਿਆ ਹੋਇਆ, ਜਿਹੜਾ ਮੇਰੇ ਤੇ ਵਿਸ਼ਵਾਸ ਕਰਦਾ ਆ ਕੋਈ ਵੀ ਹਨੇਰੇ ਵਿੱਚ ਨਹੀਂ ਰਹੇਗਾ। ਪ੍ਰਭੂ ਦੇ ਵਚਨ 'ਚ ਲਿਖਿਆ ਹੋਇਆ ਆ ਕਿ ਮੈਂ ਰੋਸ਼ਨੀ ਆ, ਮੈਂ ਚਾਨਣ ਆ, ਮੈਂ ਜਦੋਂ ਆ ਜਾਂਦਾ ਆ ਤਾਂ ਜ਼ਿੰਦਗੀਆਂ ਦੇ ਵਿੱਚੋਂ ਕੀ ਆ, ਹਨੇਰਾ ਦੂਰ ਹੋ ਜਾਂਦਾ ਆ, ਉਹ ਹਨੇਰੇ ਵਿੱਚ ਨਹੀਂ ਚੱਲੇਗਾ। ਕਿਉਂ? ਕਿਉਂਕਿ ਯਿਸੂ ਮਸੀਹ ਸਾਡੀਆਂ ਜ਼ਿੰਦਗੀਆਂ ਵਿੱਚ ਆਇਆ ਹੀ ਇਸ ਕਰਕੇ ਕਿ ਸਾਡੀਆਂ ਜ਼ਿੰਦਗੀਆਂ ਦੇ ਵਿੱਚੋਂ ਹਨੇਰੇ ਨੂੰ ਬਾਹਰ ਕੱਢਣ ਦੇ ਲਈ ਆਇਆ ਆ। ਹਾਲੇਲੂਯਾ। ਕਿਉਂਕਿ ਕਿਸੇ ਹਨੇਰੇ ਦੇ ਵਿੱਚ ਫਸੇ ਹੋਏ ਸੀਗੇ, ਸਾਡੀਆਂ ਜ਼ਿੰਦਗੀਆਂ ਦੇ ਵਿੱਚ ਇੱਕ ਕਾਲਾਪਨ ਸੀ, ਇੱਕ ਹਨੇਰਾ ਸੀਗਾ, ਔਰ ਉਹ ਆਇਆ ਹੀ ਇਸ ਕਰਕੇ ਕਿ ਸਾਡੀਆਂ ਜ਼ਿੰਦਗੀਆਂ ਵਿੱਚੋਂ ਹਨੇਰੇ ਨੂੰ ਬਾਹਰ ਕੱਢ ਸਕੇ। ਜਦੋਂ ਅਸੀਂ ਯਿਸੂ ਮਸੀਹ ਦੇ ਕੋਲ ਆਉਂਦੇ ਹਾਂ ਤਾਂ ਹਰੇਕ ਜੋ ਅੰਧਕਾਰ ਦੀ ਸ਼ਕਤੀ ਆ ਸਾਡੇ ਕੋਲੋਂ ਦੂਰ ਹੋ ਜਾਂਦੀ ਆ। ਕਿਉਂ? ਕਿਉਂਕਿ ਪਰਮੇਸ਼ਰ ਦਾ ਵਚਨ ਇੱਕੋ ਗੱਲ ਤੇ ਟਿਕਿਆ ਹੋਇਆ ਆ ਕਿ ਭਾਵੇਂ ਜਿੰਨੀ ਵੀ ਕੋਈ ਬਿਮਾਰੀ, ਕੋਈ ਮੁਸ਼ਕਲ, ਕੋਈ ਪਰੇਸ਼ਾਨੀ ਹੋਵੇ, ਇੱਕੋ ਗੱਲ ਆ ਕਿ ਜਿਹੜਾ ਵਿਸ਼ਵਾਸ ਕਰੇਗਾ ਉਹਦੇ ਤੋਂ ਮੈਂ ਸਰਾਪਾਂ ਨੂੰ, ਅੰਧਕਾਰ ਦੀਆਂ ਸ਼ਕਤੀਆਂ ਨੂੰ, ਬਿਮਾਰੀਆਂ ਨੂੰ, ਪਰੇਸ਼ਾਨੀਆਂ ਨੂੰ ਦੂਰ ਕਰ ਦੇਵਾਂਗਾ। ਕਿਉਂਕਿ ਉਹਦੇ ਵਚਨ ਦੇ ਵਿੱਚ ਲਿਖਿਆ, ਜਦੋਂ ਯਿਸੂ ਮਸੀਹ ਕਲਾਮ ਸੁਣਾਉਂਦੇ ਹੁੰਦੇ ਸੀ ਤਾਂ ਬਹੁਤ ਸਾਰੇ ਲੋਕ ਕਲਾਮ ਨੂੰ ਸੁਣਨ ਦੇ ਲਈ ਆਉਂਦੇ ਹੁੰਦੇ ਸੀ, ਔਰ ਉਹਨਾਂ ਵਿੱਚੋਂ ਸੁਣਨ ਦੇ ਵਿੱਚ ਜਦੋਂ ਯਿਸੂ ਮਸੀਹ ਦਾ ਕਲਾਮ ਸੁਣਨ ਦੇ ਲਈ ਲੋਕੀ ਆਉਂਦੇ ਹੁੰਦੇ ਸੀ, ਕਈ ਲੋਕ ਤਾਂ ਯਿਸੂ ਮਸੀਹ ਦੇ ਕਲਾਮ ਨੂੰ ਜਦੋਂ ਸੁਣਨ ਲਈ ਆਉਂਦੇ ਸੀ ਤਾਂ ਉਹਨਾਂ ਦੀਆਂ ਗਲਤੀਆਂ ਨੂੰ ਪਕੜਨ ਲਈ ਆਉਂਦੇ ਹੁੰਦੇ ਸੀਗੇ ਕਿ ਕਿਹੜੀ ਗਲਤੀ ਕਰੇ ਤਾਂ ਅਸੀਂ ਜਾ ਕੇ ਇਹਦੀ ਸ਼ਿਕਾਇਤ ਲਾਈਏ ਰਾਜੇ ਦੇ ਕੋਲ। ਕਿਉਂ? ਕਿਉਂਕਿ ਉਹ ਇਹ ਸਮਝਦੇ ਸੀ ਕਿ ਅਸੀਂ ਇਹਨੂੰ ਮਰਵਾਉਣਾ ਚਾਹੁੰਦੇ ਹਾਂ। ਕਿਉਂ? ਕਿਉਂਕਿ ਉਹ ਆਇਆ ਹੀ ਇਸ ਕਰਕੇ ਸੀ।
ठहराया होया सी कि यीशु मसीह ने साडे लई मरना है। पर जिहड़े प्रचार सुनदे सी उहनां विचों कई लोग इस तरह दे सी कि परमेश्वर दे पुत्तर दीआं गलतीआं फड़दे हुंदे सी, पर उहनां विचों कई लोग ऐसे सी जो विश्वास करदे सी तां लोक की सी चंगे हो जांदे सी। सो परमेश्वर दा वचन कहिंदा आ कि जदों यीशु मसीह तुहाडीआं जिंदगीआं विच आउंदा आ तां तुहाडे जिहड़े अंधकार दीआं जिहड़ीआं अंधकार दी शक्ति आ यीशु मसीह की आ उह तुहाडीआं जिंदगीआं विचों बाहर कढ दिंदा आ, तां फिर की हुंदा तुहाडीआं जिंदगीआं दे विच रोशनी आ जांदी आ। हालेलुया। सो कुलूसियां चैप्टर 1 ते उहदी असीं 13 आयत नूं जदों देखदे आ, कुलूसियां चैप्टर 1 ਤੇ ਉਹਦੀ 13 ਆਇਤ ਵਿੱਚ ਲਿਖਿਆ ਹੋਇਆ, ਅਤੇ ਸਾਨੂੰ ਅਧਿਕਾਰ ਦੇ ਵਸ ਵਿੱਚੋਂ ਛੁਡਾ ਕੇ ਆਪਣੇ ਪਿਆਰੇ ਪੁੱਤਰ ਦੇ ਰਾਜ ਵਿੱਚ ਪਹੁੰਚਾ ਦਿੱਤਾ। ਕਿੱਦਾਂ ਅਧਿਕਾਰ ਦੇ ਵਸ ਵਿੱਚੋਂ ਛੁਡਾ ਲਿਆ ਉਹਨੇ ਤੇ ਆਪਣੇ ਪਿਆਰੇ ਪੁੱਤਰ ਦੇ ਰਾਜ ਵਿੱਚ ਪਹੁੰਚਾ ਦਿੱਤਾ। ਅਸੀਂ ਉਹਦੇ ਰਾਜ ਦੇ ਅਧਿਕਾਰੀ ਹੋ ਗਏ ਹਾਂ। ਅਸੀਂ ਕਿਸ ਤਰ੍ਹਾਂ ਅਧਿਕਾਰੀ ਹੋਏ? ਫਰਿਸ਼ਤਾ ਆਉਂਦਾ ਆ, ਇੱਕ ਜਦੋਂ ਆਉਂਦਾ ਆ ਤੇ ਜਿਹੜੇ ਅਜਾਲੀ ਹੁੰਦੇ ਸੀ ਉਹ ਬਿਆਬਾਨ ਦੇ ਵਿੱਚ ਸੁਨਸਾਨ ਜਗ੍ਹਾ ਵਿੱਚ ਕੰਮ ਕਰਦੇ ਸੀ, ਕੀ ਰਾਖੀ ਕਰਦੇ ਸੀ ਆਪਣੀਆਂ ਭੇਡਾਂ ਦੀ, ਆਪਣੀਆਂ ਭੇਡਾਂ ਦੀ। ਉਹਨਾਂ ਦਾ ਜਾਗਣਾ ਰੋਜ਼ ਦਾ ਨਿੱਤ ਦਾ ਕੰਮ ਸੀ, ਇਹ ਰੋਜ਼ ਉਹਨਾਂ ਦਾ ਜਾਗਣ ਦਾ ਕੰਮ ਸੀ। ਪਰ ਇੱਕ ਰਾਤ ਐਸੀ ਆਈ, ਇੱਕ ਰਾਤ ਨੇ ਉਹਨਾਂ ਦੀ ਜ਼ਿੰਦਗੀ ਨੂੰ ਬਦਲ ਦਿੱਤਾ। ਜੋ ਹਨੇਰੇ ਦੀਆਂ ਵਾਦੀਆਂ ਦੇ ਵਿੱਚ ਉਹ ਪਟਕੇ ਦੇ ਫਿਰਦੇ ਹੁੰਦੇ ਸੀ, ਪਰਮੇਸ਼ਰ ਦੀ ਰੋਸ਼ਨੀ ਉਹਨਾਂ 'ਤੇ ਚਮਕੀ, ਉਹਨਾਂ ਅਜਾਲੀਆਂ 'ਤੇ ਚਮਕੀ। ਜਦੋਂ ਅਜਾਲੀਆਂ 'ਤੇ ਚਮਕੀ ਤਾਂ ਉਹਨਾਂ ਨੇ ਇੱਕ ਨੂਰ ਨੂੰ ਦੇਖਿਆ। ਅਸੀਂ ਗੀਤ ਗਾਉਂਦੇ, ਉਹ ਦੇਖੋ ਨੂਰ ਚਰਨੀ 'ਚ ਨੂਰ ਆ ਗਿਆ, ਸਾਡਾ ਸ਼ਾਫੀ ਆ ਗਿਆ, ਦੇਣ ਮਾਫੀ ਆ ਗਿਆ। ਉਹ ਇਸ ਸੰਸਾਰ ਵਿੱਚ ਆਇਆ ਇਸ ਕਰਕੇ ਉਹ ਆਇਆ ਸਾਡੇ ਗੁਨਾਹਾਂ ਤੋਂ ਸਾਨੂੰ ਆਜ਼ਾਦ ਕਰ ਸਕੇ, ਸਾਨੂੰ ਗੁਨਾਹਾਂ ਤੋਂ ਸ਼ੈਤਾਨ ਦੇ ਬੰਧਨਾਂ ਤੋਂ ਸਾਨੂੰ ਆਜ਼ਾਦ ਕਰ ਸਕੇ। ਯੀਸ਼ੂ ਮਸੀਹ ਨੇ ਸਾਨੂੰ ਹਨੇਰੇ ਤੋਂ ਬਚਾਇਆ ਅਤੇ ਆਪਣੇ ਰਾਜ ਦੇ ਵਿੱਚ ਲਿਜਾਉਣ ਦਾ ਉਹਨੇ ਵਾਅਦਾ ਕੀਤਾ ਆ। ਉਹਨੇ ਵਾਅਦਾ ਕੀਤਾ ਆ ਕਿ ਮੈਂ ਜਿਸ ਜਗ੍ਹਾ 'ਤੇ ਮੈਂ ਹਾਂ ਉਸ ਜਗ੍ਹਾ 'ਤੇ ਤੁਸੀਂ ਵੀ ਹੋਵੋਗੇ। ਇਹ ਸਾਨੂੰ ਯਾਦ ਰੱਖਣਾ ਚਾਹੀਦਾ ਆ ਕਿ ਅਧਿਕਾਰ ਜਿਹੜਾ ਆ ਸਾਡੀਆਂ ਜ਼ਿੰਦਗੀਆਂ ਵਿੱਚੋਂ ਹੁਣ ਹੈ ਨਹੀਂ ਗਾ। ਜੇ ਅਸੀਂ ਕਹੀਏ ਕਿ ਸਾਡੀਆਂ ਜ਼ਿੰਦਗੀਆਂ ਦੇ ਵਿੱਚੋਂ ਹੁਣ ਅਧਿਕਾਰ ਆ, ਤਾਂ ਨਹੀਂ, ਸਾਡੀਆਂ ਜ਼ਿੰਦਗੀਆਂ ਵਿੱਚੋਂ ਅਧਿਕਾਰ ਚਲਾ ਗਿਆ ਆ। ਕਿਉਂ? ਕਿਉਂਕਿ ਵਚਨ ਕਹਿੰਦਾ ਆ ਕਿ ਮੈਂ ਜੀਵਨ ਦੀ ਜੋਤੀ ਆ, ਮੈਂ ਜੀਵਨ ਦੀ ਜੋਤੀ ਆ, ਪ੍ਰਭੂ ਕੀ ਆ ਉਜਾਲਾ ਆ, ਪ੍ਰਭੂ ਯੀਸ਼ੂ ਮਸੀਹ ਉਜਾਲਾ ਆ, ਰੋਸ਼ਨੀ ਆ। ਉਹ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਉਜਾਲਾ ਲੈ ਕੇ ਆ ਗਿਆ, ਉਹ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਕੀ ਆ, ਰੋਸ਼ਨੀ ਲੈ ਕੇ ਆ ਗਿਆ ਆ। ਤੁਸੀਂ ਹੁਣ ਕੀ ਆ, ਪ੍ਰਭੂ ਕੀ ਕਹਿੰਦਾ ਆ, ਮੇਰੀ ਰੋਸ਼ਨੀ ਤੁਹਾਡੇ ਉੱਤੇ ਚਮਕੇਗੀ, ਮੇਰੀ ਰੋਸ਼ਨੀ ਕੀ ਆ ਤੁਹਾਡੇ ਉੱਤੇ ਚਮਕੇਗੀ। ਯੀਸ਼ੂ ਮਸੀਹ ਆਇਆ ਹੀ ਇਸ ਕਰਕੇ ਸਾਡੇ ਜੋ ਹਨੇਰੇ ਦੀਆਂ ਵਾਦੀਆਂ ਦੇ ਵਿੱਚ ਅਸੀਂ ਪਟਕੇ ਪੈ ਸੀਗੇ, ਅਸੀਂ ਹਨੇਰੇ ਵਿੱਚ ਤੁਰੇ ਫਿਰਦੇ ਸੀ, ਸਾਡੇ ਲਈ ਉਹ ਚਾਨਣ ਲੈ ਕੇ ਆ ਗਿਆ। ਕਿਉਂ? ਕਿਉਂਕਿ ਪ੍ਰਭੂ ਦਾ ਵਚਨ ਕੀ ਕਹਿੰਦਾ, ਮੈਂ ਰੋਸ਼ਨੀ ਆ, ਮੈਂ ਉਜਾਲਾ ਆ। ਉਹ ਜਿਹਦੀ ਜ਼ਿੰਦਗੀ 'ਚ ਆ ਜਾਂਦਾ ਆ ਉਹਦੀ ਜ਼ਿੰਦਗੀ ਜਿਹੜੀ ਆ ਰੋਸ਼ਨੀ ਦੇ ਨਾਲ ਬਾਹਰ ਦਿੰਦਾ ਆ, ਉਹਦੀ ਜ਼ਿੰਦਗੀ ਵਿੱਚੋਂ ਅੰਧਕਾਰ ਦੀਆਂ ਸ਼ਕਤੀਆਂ ਨੂੰ ਬਾਹਰ ਕੱਢ ਦਿੰਦਾ ਆ। ਜਿਹੜੇ ਅਜਾਲੀ ਭੇਡਾਂ ਚਾਰਦੇ ਸੀਗੇ ਉਹਨਾਂ ਨੇ ਇੱਕ ਦੂਤ ਨੂੰ ਡਿੱਠਾ, ਜਦੋਂ ਦੂਤ ਨੂੰ ਡਿੱਠਾ ਉਸ ਜਗ੍ਹਾ ਦੇ ਉੱਤੇ ਚਾਨਣ ਹੋ ਗਿਆ, ਚਾਨਣ ਹੋ ਗਿਆ। ਕਹਿੰਦਾ ਮੈਂ ਤੁਹਾਡੇ ਲਈ ਇੱਕ ਖੁਸ਼ੀ ਦੀ ਖਬਰ ਲੈ ਕੇ ਆਇਆ, ਇੱਕ ਮੈਂ ਖੁਸ਼ੀ ਦਾ ਪੈਗਾਮ ਲੈ ਕੇ ਆਇਆ ਆ। ਉਹਨੇ ਇਹ ਕਿਹਾ ਕਿ ਮੈਂ ਤੁਹਾਡੇ ਲਈ ਲੈ ਕੇ ਆਇਆ। ਉਹ ਉਹਨਾਂ ਸਧਾਰਨ ਲੋਕਾਂ ਦੇ ਲੈ ਕੇ ਆਇਆ ਉਹਨਾਂ ਦੇ ਲਈ, ਤਾਂ ਕਿ ਉਹ ਬਚਾਏ ਜਾਣ, ਉਸ ਪਾਪ ਦੀ ਗੁਲਾਮੀ ਵਿੱਚੋਂ ਛੁਡਾਉਣ ਦੇ ਲਈ ਆ ਗਿਆ, ਉਹ ਸਾਨੂੰ ਅਧਿਕਾਰ ਦੀਆਂ ਸ਼ਕਤੀਆਂ ਤੋਂ ਬਚਾਉਣ ਦੇ ਲਈ ਆ ਗਿਆ। ਵਚਨ ਵਿੱਚ ਲਿਖਿਆ ਆ ਕਿ ਮੈਂ ਤੁਹਾਡਾ ਪਰਮੇਸ਼ਰ ਆ। ਪਰਮੇਸ਼ਰ ਨੂੰ ਕੀ ਲੋੜ ਪੈ ਗਈ ਇਸ ਸੰਸਾਰ ਵਿੱਚ ਆਉਣ ਦੀ? ਉਹਨੂੰ ਕਿਉਂ ਲੋੜ ਪੈ ਗਈ? ਉਹ ਆਪਣੇ ਸਿੰਘਾਸਨ ਉੱਤੇ ਬੈਠਾ ਸੀ, ਪਰ ਉਹਨੂੰ ਇਸ ਕਰਕੇ ਲੋੜ ਪੈ ਗਈ, ਉਹਨੇ ਆਪਣੀ ਸੂਰਤ ਤੇ ਸਾਨੂੰ ਬਣਾਇਆ ਆ, ਉਹਨੇ ਆਪਣੀ ਛਵੀ ਤੇ ਸਾਨੂੰ ਬਣਾਇਆ ਆ, ਉਹਨੇ ਸਾਨੂੰ ਆਪਣੇ ਲਈ ਸੰਗਤੀ ਕਰਨ ਦੇ ਲਈ
ਰਚਿਆ ਸੀਗਾ ਤਾਂ ਕਿ ਉਹ ਸਾਡੇ ਨਾਲ ਸੰਗਤੀ ਕਰ ਸਕੇ ਹਾਲੇਲੂਇਆ ਪ੍ਰਭੂ ਯਿਸੂ ਮਸੀਹ ਕਹਿੰਦਾ ਮੈਂ ਆਇਆ ਹੀ ਇਸ ਕਰਕੇ ਕਿ ਮੈਂ ਆਪਣੇ ਪਿਤਾ ਦੇ ਨਾਲ ਤੁਹਾਡਾ ਮੇਲ ਤੇ ਮਿਲਾਪ ਕਰਾ ਦਵਾਂ ਜਿਸ ਤਰ੍ਹਾਂ ਆਦਮ ਤੇ ਹਵਾ ਜਿਹੜਾ ਸੀਗਾ ਪਰਮੇਸ਼ਰ ਲੋਟੇ ਵੇਲੇ ਸ਼ਾਮ ਦੇ ਵੇਲੇ ਉਹਨਾਂ ਦੇ ਕੋਲ ਆਉਂਦਾ ਹੁੰਦਾ ਸੀ ਰਾਜਾਓਂ ਕਾ ਰਾਜਾ ਪਰਮੇਸ਼ਰ ਜਿਸਨੇ ਸੰਸਾਰ ਨੂੰ ਬਣਾਇਆ ਉਹ ਉਹਨਾਂ ਦੇ ਨਾਲ ਸੰਗਤੀ ਕਰਨ ਦੇ ਲਈ ਆਉਂਦਾ ਹੁੰਦਾ ਸੀ ਔਰ ਸੰਗਤੀ ਕਰਕੇ ਉਹਨਾਂ ਦੇ ਨਾਲ ਪ੍ਰਸੰਨ ਹੁੰਦਾ ਸੀ ਅੱਜ ਪਰਮੇਸ਼ਰ ਆਇਜ਼ਿਆ ਦੇ ਵਿੱਚ ਕੀ ਲਿਖਿਆ ਹੋਇਆ ਮੈਂ ਉਚਾਈਆਂ ਤੇ ਬੈਠਾ ਆ ਪਰ ਮੈਂ ਤੁਹਾਡੇ ਕੋਲ ਆ ਜਾਂਦਾ ਆ ਤੁਹਾਡੇ ਵਿੱਚ ਆਣ ਕੇ ਡੇਰਾ ਲਾ ਲੈਂਦਾ ਆ ਹੁਣ ਕੀ ਆ ਅਸੀਂ ਡੇਰਾ ਲਾਇਆ ਹੋਇਆ ਆ ਜਦੋਂ ਘਰ ਵਾਲਿਆਂ ਦਾ ਦਿਲ ਨਹੀਂ ਕਰਦਾ ਮੇਰੇ ਨਹੀਂ ਖਿਆਲ ਚ ਵੀ ਭਾਜੀ ਕਹੂਗਾ ਵੀ ਛੇਤੀ ਚਲੇ ਜਾ ਕਿਉਂਕਿ ਅਸੀਂ ਪਿਆਰ ਦੇ ਨਾਲ ਮੁਹੱਬਤ ਦੇ ਨਾਲ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਆ ਸਾਡਾ ਭੇਜਣ ਨੂੰ ਭਾਜੀ ਉਹਨਾਂ ਦਾ ਦਿਲ ਨਹੀਂ ਕਰਦਾ ਔਰ ਸਾਡਾ ਵੀ ਜਾਣ ਨੂੰ ਦਿਲ ਨਹੀਂ ਕਰਦਾ ਅਸੀਂ ਇੱਕ ਕਿਸਮ ਦਾ ਡੇਰਾ ਲਾਇਆ ਹੋਇਆ ਪਵਿੱਤਰ ਸ਼ਾਸਤਰ ਬਿਆਨ ਕਰਦਾ ਆ ਕਿ ਪਰਮੇਸ਼ੁਰ ਕਹਿੰਦਾ ਮੈਂ ਆਪਣਾ ਤਖ਼ਤ ਛੱਡ ਕੇ ਡੇਰਾ ਲਾ ਲੈਂਦਾ ਆ ਔਰ ਕਿਸੇ ਦਾ ਦਿਲ ਨਹੀਂ ਕਰਦਾ ਕਿ ਰਾਜਾਓਂ ਦਾ ਰਾਜਾ ਇਸ ਘਰ ਵਿੱਚ ਆਇਆ ਹੈ ਔਰ ਚਲੇ ਜਾਵੇ ਇਸ ਘਰ ਦੇ ਵਿੱਚ ਰਾਜਾਓਂ ਦਾ ਰਾਜਾ ਵਿਰਾਜਮਾਨ ਹੈ ਉਹਦੇ ਵਾਅਦਾ ਆ ਕਿ ਦੋ ਜਾਤੀ ਮੇਰਾ ਨਾਂ ਲੈਣਗੇ ਮੈਂ ਉਹਨਾਂ ਦੇ ਵਿਚਕਾਰ ਆ ਉਹ ਸਾਡੇ ਵਿਚਕਾਰ ਆ ਸਾਡੇ ਵਿਚਕਾਰ ਆ ਉਹ ਅੱਜ ਅਸੀਂ ਆਪਣੇ ਪਰਮੇਸ਼ਰ ਨੂੰ ਕਹੀਏ ਕਿ ਪਰਮੇਸ਼ਰ ਤੂੰ ਰੋਸ਼ਨੀ ਬਣ ਕੇ ਆਇਆ ਤੂੰ ਉਜਾਲਾ ਬਣ ਕੇ ਆਇਆ ਉਹ ਕਹਿੰਦਾ ਮੈਂ ਉਜਾਲਾ ਬਣ ਕੇ ਆਇਆ ਥਾ ਕਿ ਤੁਹਾਡੇ ਸਰੀਰ ਦੇ ਵਿੱਚ ਕੋਈ ਕਮੀ ਆ ਕੱਟੀ ਆ ਬਿਮਾਰੀ ਆ ਦੁੱਖ ਆ ਲਚਾਰੀ ਆ ਮੇਰੇ ਨਾਮ ਦੇ ਵਿੱਚ ਸਭ ਦੂਰ ਹੋ ਜਾਏਗੀ ਕਿਉਂ ਕਿਉਂਕਿ ਮੈਂ ਤੁਹਾਨੂੰ ਉਜਾਲਾ ਦੇਣ ਦੇ ਲਈ ਆਇਆ ਮੈਂ ਤੁਹਾਡੇ ਦੁੱਖਾਂ ਤੋਂ ਆਜ਼ਾਦ ਕਰਨ ਦੇ ਲਈ ਆਇਆ ਆਇਜ਼ਿਆ 61 ਦੇ ਵਿੱਚ ਪਹਿਲੀ ਐਤ 'ਚ ਲਿਖਿਆ ਆ ਕਿ ਮੈਂ ਆਪਣਾ ਮਸਾ ਲੈ ਕੇ ਪੈਦਾ ਹੋਇਆ ਤਾਂ ਕਿ ਜੋ ਲੋਕ ਬੰਧਨਾਂ ਦੇ ਵਿੱਚ ਬਿਮਾਰੀਆਂ ਦੇ ਵਿੱਚ ਫਸੇ ਹੋਇਆ ਮੈਂ ਉਹਨਾਂ ਨੂੰ ਸ਼ੁੱਧ ਤੇ ਚੰਗਾ ਕਰ ਸਕਾਂ 38 ਸਾਲ ਦਾ ਇਨਸਾਨ ਆ 38 ਸਾਲ ਦਾ ਇਨਸਾਨ ਜਦੋਂ ਤਲਾਬ ਦੇ ਕੋਲ ਬੈਠਾ ਆ ਤਾਂ ਕੀ ਯਿਸੂ ਮਸੀਹ ਜਦੋਂ ਉਹਦੇ ਕੋਲ ਜਾਂਦੇ ਕਹਿੰਦਾ ਤੂੰ ਕੀ ਚੰਗਾ ਹੋਣਾ ਚਾਹੁੰਦਾ ਆ ਤੂੰ ਚੰਗਾ ਹੋਣਾ ਚਾਹੁੰਦਾ ਆ ਕਹਿੰਦਾ ਹਾਂ ਮੈਂ ਚੰਗਾ ਹੋਣਾ ਚਾਹੁੰਦਾ ਪਰ ਮੇਰਾ ਕੋਈ ਨਹੀਂ ਗਾ ਮੇਰਾ ਕੋਈ ਸਹਾਰਾ ਨਹੀਂ ਗਾ ਯਿਸੂ ਮਸੀਹ ਕਹਿੰਦਾ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਉਹਨਾਂ ਦਾ ਮੈਂ ਸਹਾਰਾ ਬਣ ਕੇ ਆ ਗਿਆ ਹਾਲੇਲੂਇਆ ਪਰਮੇਸ਼ੁਰ ਦਾ ਵਚਨ ਹੀ ਕਹਿੰਦਾ ਆ ਸਾਨੂੰ ਕਿ ਮੈਂ ਉਹ ਪਰਮੇਸ਼ੁਰ ਆ ਜਦੋਂ ਮੈਂ ਆਪਣਾ ਮਸਾ ਤੁਹਾਨੂੰ ਦਿੰਦਾ ਆ ਇਹ ਜਿਹੜਾ 2023 ਦੇ ਵਿੱਚ ਦੀ ਅਸੀਂ ਜਾ ਰਹੇ ਆ ਅਸੀਂ ਆਪਣੇ ਪਰਮੇਸ਼ੁਰ ਨੂੰ ਕਹੀਏ ਕਿ ਹੇ ਪਰਮੇਸ਼ੁਰ ਤੇਰਾ ਮਸਾ ਮੇਰੇ ਉੱਤੇ ਮੇਰੇ ਪਰਿਵਾਰ ਉੱਤੇ ਮੇਰੇ ਬੱਚੇ ਉੱਤੇ ਜੋ ਵੀ ਇਸ ਸਾਲ ਦੇ ਵਿੱਚ ਸਾਡੇ ਤੇ ਕੋਈ ਮੁਸ਼ਕਲ ਆ ਬਿਮਾਰੀ ਆ ਪ੍ਰਭੂ ਦਾ ਵਚਨ ਕੀ ਕਹਿੰਦਾ ਆ ਮੈਂ ਭੀੜਾਂ ਦੇ ਵਿੱਚ ਨਹੀਂ ਹਾਂ ਭੀੜ ਬਹੁਤ ਜ਼ਿਆਦਾ ਲੋਕ ਹੋਣ ਪਰਮੇਸ਼ੁਰ ਪ੍ਰਸੰਨ ਹੁੰਦਾ ਪਰ ਉਹ ਕਹਿੰਦਾ ਮੈਂ ਭੀੜਾਂ ਵਿੱਚ ਹੀ ਨਹੀਂ ਵੀ ਮੈਂ ਭੀੜਾਂ ਵਿੱਚ ਆਊਂਗਾ ਤੇ ਤੁਹਾਨੂੰ ਚੰਗਾ ਕਰੂੰਗਾ ਵਚਨ ਕੀ ਕਹਿੰਦਾ ਆ ਦੋ ਜਾਤੀ ਅੱਜ ਅਸੀਂ ਵਿਸ਼ਵਾਸ ਕਰੀਏ ਕਿ ਜੇ ਆ ਸਾਲ ਦੇ ਵਿੱਚ ਕੋਈ ਸਾਡੇ ਤੇ ਬਿਮਾਰੀ ਆ ਕੋਈ ਦੁੱਖ ਆ ਕੋਈ ਤਕਲੀਫ ਆ ਤਾਂ ਯਿਸੂ ਮਸੀਹ ਜੀ ਮੇਰੇ ਲਈ ਆਉਣ ਵਾਲਾ ਸਮਾਂ ਜਿਹੜਾ 2024 ਆ ਮੇਰੇ ਲਈ ਬਲੈਸਿੰਗ ਵਾਲਾ ਹੋਵੇ ਸ਼ੁੱਧਤਾ ਵਾਲਾ ਹੋਵੇ ਬਿਮਾਰੀ ਮੇਰੇ ਸਰੀਰ ਵਿੱਚੋਂ ਜਾਂਦੀ ਰਹੇ ਕਿਉਂਕਿ ਪਰਮੇਸ਼ੁਰ ਕੀ ਕਹਿੰਦਾ ਮੈਂ ਤੁਹਾਡੀ ਸ਼ਕਲ ਸੂਰਤ ਨਾਲ ਡੀਲ ਨਹੀਂ ਕਰਦਾ ਤੁਹਾਡੇ ਪਹਿਰਾਵੇ ਨਾਲ ਡੀਲ ਨਹੀਂ ਕਰਦਾ ਮੈਂ ਤੁਹਾਡੇ ਦਿਲ ਦੇ ਨਾਲ ਡੀਲ ਅੱਜ ਅਸੀਂ ਆਪਣੇ ਪਰਮੇਸ਼ੁਰ ਨੂੰ ਕਹੀਏ ਅੱਜ ਦਸੰਬਰ ਦੀ 25 ਤਰੀਕ ਆ ਅੱਜ ਅਸੀਂ ਕ੍ਰਿਸਮਿਸ ਮਨਾ ਰਹੇ ਆ ਕ੍ਰਿਸਮਿਸ ਦਾ ਮਤਲਬ ਹੀ ਆ ਉਹ ਮੱਸਾ ਦੇ ਨਾਲ ਆਇਆ ਔਰ ਮੱਸਾ ਜਿਹੜਾ ਆ ਇਸ ਘਰ ਵਿੱਚ ਆ ਅਸੀਂ ਅੱਜ ਯਿਸੂ ਮਸੀਹ ਦੇ ਨਾਮ ਦੇ ਨਾਲ ਉਸ ਬਿਮਾਰੀ ਨੂੰ ਰਿਬਿਊਕ ਕਰਦੇ ਆ ਕਿ ਯਿਸੂ ਮਸੀਹ ਜੀ ਇਹਨਾਂ ਦੇ ਲਈ ਬਰਕਤ ਵਾਲਾ 24 ਜੋ 2024 ਆ ਇਹਨਾਂ ਦੇ ਲਈ ਬਰਕਤ ਵਾਲਾ ਹੋਵੇ ਆਸ਼ੀਸ਼ ਵਾਲਾ ਹੋਵੇ ਪ੍ਰਭੂ ਤੇਰੇ ਵਚਨ 'ਚ ਲਿਖਿਆ ਤੂੰ ਵਿਸ਼ਵਾਸ ਕਰ ਤਾਂ ਮੈਂ ਤੇਰੇ ਲਈ ਸਭ ਕੁਛ ਕਰ ਉਸ ਔਰਤ ਨੇ ਕੀ ਕੀਤਾ 12 ਸਾਲ ਦੀ ਸੀ
लोग नु धक्के मार दे होंगे, तू परे हो सानू शुद्ध ना कर दे, असी जे सानू तू साडे नाल लग गए जा टच हो गए असी अशुद्ध हो जावांगे। पर उन्हें पता नहीं किन्नियां क लोकां दियां गल्लां सुनियां होगियां, किस तरह किन्नी कमजोर होगी। वैद ने हकीमा दे अपना सब कुछ उस औरत ने लुटा दिता, उदे को कुछ भी नहीं, एक सिर्फ उदे कोल की सी एक विश्वास सी कि मैं दे पलड़े नू छू लूंगी तो मैं किया चंगी हो जाऊंगी, मैं किया चंगी हो जाऊंगी। अज असी ईमान दे नाल अपने विश्वास दे नाल अपने उधार करता नूं कहिए कि हे परमेश्वर तेरा लहू जो आ तेरे लहू दे नाल प्रभु जी मैं चंगा हुंना आ, तेरे मार खान दे नाल तेरे कोड़ियां दी मार दे नाल मैं चंगा हुंना आ। क्योंकि परमेश्वर दा वायदा ओ इंसान ने वचन च लिखिया कि मैं इंसान नहीं गा जो मैं वायदा करके मुकर जावा, मैं वायदे दा पक्का ते सच्चा परमेश्वर आ। हालेलुया हालेलुया, प्रभु वायदे दा पक्का ते सच्चा आ। जो ने कहा कि मैं है तो है, बाइबल की बयान करदा आ कि तुसी विश्वास करो कि वो है। जे असी विश्वास कर दे कि वो है तो परमेश्वर इस जगह ते मौजूद आ, साडे साडे दिलां नूं साडे ख्यालां नूं साडे दिल दीआं गहराईआं नूं जांचण वाला साडा परमेश्वर आ। ओ उजाला बन के आया, ओ रोशनी बन के आया, ओ जिंदगी लैके आया, ओ जिंदगी लैके आया। कहिंदा विश्वास कर ते तैनूं अनंत जीवन दवांगा, चौकी जिंदगी दवांगा। जिस तरह मैं अपने पिता दे कोल गया होया, मैं वायदा कीता आ, तो वायदा दा पक्का ते सच्चा परमेश्वर उन्हें वायदा कीता आ कि मैं जानदा आ तुहाडे लई जगह तैयार करन दे लई, जदों मैं आवां जिस जगह ते मैं होऊंगा तुहानू भी उस जगह ते लैके जाऊंगा। असी सिर्फ विश्वास करिए कि हे परमेश्वर हुण 2024 वीक रह गए, थोड़े दिन रह गए, प्रभु तू सानू महीने संभाल के रखिया, असी तेरा धन्यवाद करते हैं। तू सानू अज खुशी का दिन देता जो तेरा जन्म दिहाड़ा असी खुशियां ते आनंद दे नाल मनाउंदे आ। तू साडे लई पैदा हो गया उस कुरली दे विच जिथे बदबूदार जगह सी, असी तेरा धन्यवाद करते हैं। तू साडे लई एक नजात लेके आ गया, तू साडे लई एक मुक्ति लेके आ गया, असी तेरा धन्यवाद करते हैं। प्रभु साडे कोल यही चाहुंदा आ, साडे होंठां दी कुरबानी चाहुंदा कि प्रभु एह की कहवे कि असी तेरा धन्यवाद करते हैं, तेरा शुक्र करते हैं और तेरे नाम नूं जलाल दिंदे आ। तू साडे लई पैदा होया, ओ 2000 साल पहला साडे लई पैदा होया, हुण ओह सानूं लैण लई आ रिहा आ। हुण असी की आ, असी अपने स्वर्गीय परमेश्वर दे इंतजार करिए कि हे परमेश्वर जदों तू बदला दे आवे असी तेरे नाल उठाए जाइए। जिस जगह ते तू आ असी भी उस जगह दे ते उस राज दे अधिकारी होइए। हालेलुया हालेलुया। सो परमेश्वर दे नाम नूं असी जलाल दिंदे आ जिसने सानू मौका दिता कि इस घर विच आके ओदी हम ओदी सिताइश ओदे नाम दी प्रशंसा कर सके। सारी सारी ग्लोरी सारा आदर असी अपने परमेश्वर नूं दिंदे आ। कोई परमेश्वर दे तुल नहींगा जो परमेश्वर दा आदर लै सके, कोई परमेश्वर दे तुल नहींगा जो परमेश्वर दी महिमा इंसान लै सके। सिर्फ ते सिर्फ परमेश्वर कहिंदा मेरी महिमा मैनू दिओ। जो असी उन्हूं आदर दिंदे आ, जो असी उन्हूं इज्जत दिंदे आ, तां परमेश्वर कहिंदा मैं तुहाडे अंग संग आ, मेरा वायदा आ, ना मैं तैनूं छड्डूंगा ना मैं तैनूं त्यागूंगा। जिस तरह उन्हें पिछले सालों में साडी मदद कीती, इस साल दे विच मदद कीती, आउण वाले साल दे विच परमेश्वर कहिंदा मैं वायदे दा मट्ठा नहीं गा, मैं वायदियां दा पट्ठा नहीं गा, मैं तुहाडे नाल नाल हुण तों लै के जदों तिकर इह संसार आ यीशु मसीह दे आउण तक उह सदा तों सदा तक अपने प्यारिआं दे नाल। सर्वशक्तिमान पिता परमेश्वर असी तेरा धन्यवाद करते हैं, तेरा शुक्र करते हैं।
और थोड़े नाम मिलता क्योंकि तू पाला परमेश्वर है, तू जिंदगी का मालक और जिंदगी का खालिक है मेरे परमेश्वर। तेरा शुक्र कर दे पाजी वास्ते और भैन वास्ते जिन्होंने तेरे लोगों ने इस घर में खोलिया। इस घर विच प्रभु जी असि तेरे नाम तेरे वचन नु लेके आया। इस घर विच तू चलदा फिरदा नजर आ। इस घर दे अगे पिछे खब्बे सज्जे तेरे पाक दूता दी बाड़ लगी रहे। तेरा आत्मा इस घर विच चलदा फिरदा नजर आए। पिता परमेश्वर हरेक अधिकार दी शक्ति प्रभु जी इस घर विच जांदी रहे। खास करके प्रभु जी जो भी तेरे लोगों के लिए इन्होंने खाने का इंतजाम किया प्रभु इस खाने नु ब्लेस करना, शुद्ध करना, पाक करना ताकि असी तेरे नाम नु जलाल दिए। बनाने वाले नु पिता परमेश्वर तू अच्छी सेहत तंदुरुस्ती देना, उन्होंने हथा नु ब्लेस करना। खास करके संजना और संजू की दुआ करते इन्हें बच्चों के साथ ना। अच्छी सेहत तंदुरुस्ती देना जिन्हें भी तेरे प्रभु जी इस जगह देते तेरे बच्चे शर्ते थले अपने प्रभु जी मसा दे नाल अपनी पाक रू दे नाल प्रभु जी अपने फजल दे नाल संभाल के रखो। पिता परमेश्वर तेरा वचन कहता है कि मैं थोड़े अंग संग मैं उजाला बन के आ गया, मैं रोशनी बन के आ गया ताकि तुसी अंधकार दी शक्ति तो मैं थानू आजाद कर सका और मैं थानू रोशनी इस करके देना कि मेरे राज दे तुसी अधिकारी हो सको। प्रभु सी तेरे राज दे अधिकारी होना चाहते हैं। पिता परमेश्वर जो तू साडे लिए अपने आप नू इस जगह दे उत्ते लेके आंदा प्रभु इस संसार दे विच मेरे लिए इन्हां दे लिए और पूरे संसार दे लिए तुसी मुक्ति लेके आए, तुसी पैदा होए, असी तुहाडा धन्नवाद करदे आ, तुहाडा शुक्र करदे आ और तुहाडे नाम नू जलाल दिंदे आ क्योंकि तुसी पाला परमेश्वर आ। तेरे वचन च लिखिया ए सारे पार दे हेठा दबे हो लोगो मेरे कोल आओ मैं थानू आराम देंगा, मेरा झूला नरम ते मुलायम आ। पिता परमेश्वर असी तेरे कोल आंदे आ कि जिस तरह ओ अजाली तेरे कोल आए, अजालिया ने आण के तेनू सिजदा किया, अजालिया ने तेरे दर्शन किते। पिता परमेश्वर असी तेरे कोल आंदे आ अपने बोझां नू लैके अपनियां परेशानियां नू लैके ताकि तेरा वचन कहदा जदों तुसी मेरे दर्शन करोगे तो तुहाडियां जिंदगियां खुशहाल हो जाणगियां, तुहाडियां जिंदगियां जिहड़ियां तुहाडियां बीमारियां जिहड़ियां आ जांदियां रहणगियां। असी तेरे दर्शन करन आए आ जिस तरह उन्हां अजालिया ने तेरी चरणी दे विच तेरे दर्शन किते। पिता परमेश्वर असी तेरा शुक्र करदे आ, तेरे नाम नू जलाल दिंदे आ क्योंकि तू पाला परमेश्वर आ। तेरियां किरणां दे विच शिफा आ, तेरियां पाक किरणां दे विच शिफा आ, तेरियां पाक किरणां दे विच बीमारियां तो लोग चंगे हुंदे आ, बीमारियां तो लोग शिफा पाउंदे आ। और मेरे पिता नू मेरे परमेश्वर नू महिमा और मेरे परमेश्वर नू जलाल मिलदा आ। पिता परमेश्वर तू अपनी महिमा और अपना जलाल लै जिस मूसा कहता है ए परमेश्वर मैं उजार विच आ पर मैं तेरी महिमा देखना चाहना आ। ए परमेश्वर असि तेरी महिमा इस घर विच देखना चाहने आ। ए परमेश्वर असि इस गवाही नू तेरे पवन विच बंटना चाहने आ। तू प्रभु जी अपनी महिमा इस घर विच लै ताकि कोई भी दुख बीमारी परेशानी इस घर विच रह ना सके। यीशु दे नाम दे नाल असि इस घर नू ब्लेस करते हैं क्योंकि परमेश्वर कहता है मेरा हाथ छोटा नहीं गा, मेरा हाथ छोटा नहीं गा जो थोड़े सिरों ते ना आ सके, थोड़े सिरों ते ना आ सके। पिता परमेश्वर तू वायदे ना मठा नहीं गा, तू वायदे ना सच्चा ते जिंदा ते पाक परमेश्वर है। तेरे वर्गा कोई नहीं जिसनों से अपना आपा कह सकिए, तेरे वर्गा कोई नहीं जिसनों से अपनी माता और बाप और भाई बहन सब रिश्ते तू दिनाया। तू कह ना डर ना घबर मैं तेरे नाल नाल आ, मैं वफादार लोगों नू पसंद करना है। सानू वफादारी करनी सिखा ताकि जो असी पिछले साल विच नहीं कर सके असी नवे साल विच प्रभु तेरे नाल वफादारी दे नाल चल सके। सानू आशीष ते बरकत दे
पिता परमेश्वर जिन्हें भी असि इस जगह से बैठे हैं तो एक एक नो अपनी ब्लैसिंग दे एक एक नो अपनी महिमा दे ले चुन प्रभु तू ऑलरेडी इन्हों नू अपनी महिमा दे ले चुनिया आया प्रभु होर तू अपने जलाल ले इन्हों नू इस्तेमाल कर ताकि प्रभु जी तेरी महिमा और तेरा जलाल ये लोग देखन और अपने लोग दे विच बंडन कि यीशु ने मेरे लिए वड्डे वड्डे काम किते आ यीशु ने मेरे लिए वड्डे वड्डे काम किते आ हे परमेश्वर तू अपनी गवाही दे ले इस परिवार नू खड़ा कर ताकि पिता परमेश्वर तेरा जलाल तेरी इज्जत तेरी महिमा सिर्फ तुहानू ही दे किसे इंसान दी नहीं क्योंकि जाओ ना कहंदा आ मैं इकट्ठा और तू बटे इसी तरह प्रभु सानिया जिंदगी विच असीं इकट्ठी और तू बढ़ता जावे बढ़ता जावे प्रभु सारी ग्लोरी सारा आदर सारी इज्जत तैनू देने आ सब कुछ मांगते आ तेरे बेटे यीशु दे नाम ते आमीन हे सारे पिता तू जो समान पे है तेरा नाम पाक होना चाहिए तेरी भाषा तेरी मर्जी समान पे जमीन पर सारे रोज की रोटी सारे सुसर जी मैं सी का अपने सुन रहा हूँ सन उस बाइस सुबह बाइस से क्योंकि भाषा कुदरत आमीन आमीन प्रभु यीशु मसीह की कृपा परमेश्वर का प्रेम और पवित्र आत्मा की संगति इस घर विच और तुसे सपना आमीन विश यू अ मैरी क्रिसमस विश यू अ मैरी क्रिसमस विश यू अ मैरी क्रिसमस हैप्पी न्यू ईयर हालेलुया हालेलुया हालेलुया